आ गया, चल छेती अंदर। किसी ने देखा? गेट ला दे। हाँ भी लाया पानी, पानी का लग गया है भाई, दम लैना पानी का सारे कितने लग गया। वो पतंदर नहीं, अज हाले टकाई नहीं है यार, रोटी लैके है। वो तू मैनू कह दिंदा जिथे मैं आपदी दो ला के खाधिया ने, दो तेन उड़िया दिंदा। वो तेन कितने कह दिंदा, तू तो आप ही छड़ा मिलांगा। दस वो फिर की हो गया, तेरे वास्ते मैं दो लिया सकता सीगा है। नाले दुध भी नहीं लेके आया यार, आपां घटो घट जो रोटी लेट होगी वो चाह का पूरा तो करके पी लेंगे आप। कोई ना, चाह भी बनवा लेंगे, तेरी भरजाई आँदी होनी बस। अज पता नहीं किमें पतंदर नहीं लेट होगी। तो नाले चाचा मैं दूजे खेत नके मोड़े मैं, चंगा तो नाले ऐ करी रोटी फड़ के रख ली, फिर आप कट्ठी खावे। फड़ दू फड़ रोटी, रोटी भी फड़ दूंगा, भरजाई करके तो इतने आने आप देख ला बिजू जा कह जा भरजाई पी आ गोरी चिट्टी ये मातड़ पता नहीं कितों पले पे। चल घर वाली यदि सैटिंग तो अपने नाल ही है। सुन दे ओ ये किथे ने बैजो जी तुसी? मैं तो बह जानी हाँ, पर समुंदर सवेरी शुरू हो जाना, माड़ा मोटा थोटी खाना तो देख लिया कर, आंदे जांदे जी किसी ने देख लिया फिर मूहरे थोड़ी जी भी ना ते पिछे मेरी उरे आना किने, जा मैं ते जा तेरे घर वाले जीते ने, जीता भर ले कित गया होया ते बचा कौन फिर पिछे अपां दोए। ओ रहंदे रहंदे इत्थे कोई ना कोई तो किते ना किते देखदा ही होऊगा, चल जे जीते ने देख लिया ना आपां नूं जिंदिया जी मार दूगा। ओ रहंदे करया करदे है जी गल नूं, हैं तू ऐ दस खान नूं की लेके आई है? पानी हथी रोटियां ना चटनी लेके आई है थोड़े वास्ते। हाय हाय जे आपदे हाथां ना खवा देना औ लगे स्वाद ही आ जे। चल बस करो हुण तुसी जानी आवे, लेट हो रही है घर दे कम पे ने सारे। ओ तैन तो हमेशा कम्मां दी पई रहिंदी हुंदी आ, ओ जेड़ा इत्थे तेरे हुसन दा मरीद बैठा ओदे बारे भी कुछ सोच लिया कर। जे सोच के चलदी आ ना मैं ताही अपनी इत्थे तक निभ गई, नहीं हुण तक तां पिंड दे लोकां ने अपने दोहां दीआं गल्लां उड़ातीआं होणीआं सी। अच्छा एदा मतलब हुण तूं मैनूं अपने हत्थां नाल रोटी खवाउंदी नहीं? ना ना अज तां नहीं, कदे फेर देखांगे। चल हुण जांदे मैनूं, जे आ गए ना औखा हो जाणा। चल ठीक है कोई गल नहीं, एदा वक्त है कदे तां मेरे हत्थ च आऊगी, अज नहीं तां कल नूं सही। चल देखदे फिर कल नूं की बणदा है। हेलो हेलो हाँ जी की हाल ने? मैं ता वधिया, तुसी दसो। मैं भी वधिया। वैसे आज सवेरे सवेरे की मैं याद कर लिया? वो मेरा तो अनु वेखन मन करदा सीगा, मैं सोचया क्यों ना फोन ते गल कर ला ते वेखन आ जा मैं। ओ हो हो रहन दो। क्यों रहन क्यों दे मामा? वो ता खेत गए हुए ने, ਉਹਨਾਂ ਦਾ ਕੀ ਪਤਾ ਕਦੋਂ ਆ ਜਾਣ ਫਿਰ ਘਰ ਨੂੰ। ਖੇਤ ਕਰ ਦੀ ਚਿੰਤਾ ਨਾ ਕਰ, ਮੈਂ ਖੇਤ ਜਾ ਕੇ ਪਹਿਲਾਂ ਉਹਦੀ ਉਹਨੂੰ ਲੈ ਕੇ ਆਉਂਦਾ, ਖੇਤ ਬਣਾਣਾ ਬਣਾ ਤੇਰੇ ਕੋਲ। ਚਲ ਠੀਕ ਹੈ, ਪਰ ਧਿਆਨ ਨਾਲ ਆਇਓ ਨਾਲੇ। ਧਿਆਨ ਨਾਲ ਹੀ ਆਉਂਗਾ, ਤੂੰ ਚਿੰਤਾ ਨਾ ਕਰ। ਚਲ ਠੀਕ ਹੈ ਰੱਖਦਾ ਹੁਣ ਮੈਂ। ਹਾਂ ਵੇਟ ਕਰੂੰਗੀ ਮੈਂ ਤੁਹਾਡੀ। ਠੀਕ ਹੈ ਛੇਤੀ ਆ ਜਾਓ।
ਸੀਤੂ ਹੀ ਆਊਂਗਾ, ਤੈਨੂੰ ਜ਼ਿਆਦਾ ਕੱਲ੍ਹ ਤਾਂ ਮਿਲਣ ਦੀ ਮੈਨੂੰ ਹੈ। ਲੈ ਜੀ ਪਹਿਲਾਂ ਖੇਤ ਜਾ ਕੇ ਕੁਛ ਉੱਗ ਲੈਂਦੇ ਉਹਦੀ। ਸਾਲੀ ਦੂਜੇ ਦਿਨ ਹੀ ਨਿਕਲ ਜਾਂਦੀ ਆ, ਜਦੋਂ ਚੀਜ਼ ਹੱਥਾਂ 'ਚ ਨਿਕਲਣ ਲੱਗ ਜਾਏ ਨਾ ਤਾਂ ਸੱਟ ਲੱਗ ਠੀਕ ਆਉਂਦੀ ਆ। ਹੁਣ ਠੀਕ ਹੁਣੀ ਨਿਕਲਦੀ ਸਾਲੀ। ਹੁਣ ਤੇਰਾਂ ਦੇਖੇ ਤੂੰ ਬੱਲੀਏ ਆਵੀਂ, ਇਹ ਪਤੰਦਰ ਕਿਵੇਂ ਕਹੀ ਦਾ ਬਾਹਾਂ ਜਿਹਾ ਠੁੱਕੀ ਜਾਂਦਾ ਹੈ। ਇਹਦੇ ਵੀ ਕੋਈ ਸਕੀਮ ਪਾਉਣੀ ਪਊ, ਇਹਦੇ ਕਰਕੇ ਇਹ ਘਰੇ ਨਾ ਜਾਵੇ। ਲਵੇ ਜਾ ਕੇ ਦੇਖਦੇ ਹਾਂ ਮਾਹੌਲ ਕੀ ਹੈ, ਮਾਹੌਲ ਦੇ ਹਿਸਾਬ ਨਾਲ ਫਿਰ ਸਕੀਮ ਬਣਾਉਣੇ ਆ। ਹਾਂ ਮੈਂ ਤੇਰਾਂ ਦੇਖੇ ਤੂੰ ਬੱਲੀਏ। ਓਏ ਹਾਂ ਵੀ ਜਿੱਤੇ, ਉਹ ਕਿਵੇਂ ਕਹੀਆਂ ਕੁਹੀਆਂ ਠੁੱਕੀ ਜਾਂਦਾ। ਉਹ ਤੈਨੂੰ ਪਤਾ ਤਾਂ ਹੈਗਾ ਬਾਈ, ਸੰਦ ਦੀ ਮੁਰੰਮਤ ਜ਼ਰੂਰੀ ਆ, ਹੈਂ ਸਾਰਾ ਦਿਨ ਤਾਂ ਖੇਤਾਂ 'ਚ ਰਹਿੰਦੇ ਹਾਂ। ਜੇ ਕਹੀ ਆਹ ਨੱਕਾ ਲਾਉਣਾ ਤਾਂ ਕਹੀ, ਆਹ ਗੁੱਡ ਗਡਾਈ ਕਰਨੀ ਤਾਂ ਕਹੀ, ਹੋਰ ਦੱਸ। ਇਹ ਤਾਂ ਤੇਰੀ ਗੱਲ ਠੀਕ ਹੈ। ਕਿਵੇਂ ਗੇੜਾ ਮਾਰ ਲਿਆ ਜਾ? ਉਹ ਗੇੜਾ ਮੈਂ ਵਿਹਲਾ ਸੀ ਯਾਰ, ਤੈਨੂੰ ਪਤੀ ਹੈ। ਅੱਛਾ ਅੱਛਾ, ਆਪਾਂ ਨੂੰ ਵਿਹਲਾ ਨੂੰ ਕੀ ਕੰਮ ਨੇ? ਆਹੋ ਆਹੋ, ਚੱਲ ਵਧੀਆ। ਅੱਜ ਆਉਣਾ ਸੀ ਰਿਸ਼ਤੇਦਾਰ ਨੇ। ਅੱਛਾ, ਉਹ ਕਹਿੰਦਾ ਕਚਹਿਰੀਆਂ ਤੱਕ ਚੱਲ ਕੇ ਮੇਰੇ ਨਾਲ। ਉਹ ਮੈਂ ਅੱਧਾ ਘੰਟਾ ਵਿਹਲਾ ਸੀਗਾ, ਮੈਂ ਸੋਚਿਆ ਚੱਲ ਖੇਤ ਜੀਤੇ ਕੋਲ ਜਾਇਆ ਮੈਂ। ਚੱਲ ਵਧੀਆ ਕਰਿਆ ਬਾਈ। ਓਏ ਅੱਜ ਫੇਰ ਤੂੰ ਬਾਹਾਂ ਨੂੰ ਪਾਣੀ ਲਾ ਰਿਹਾ, ਇਹ ਕੀ ਚੱਕਰ ਹੈ? ਨਾਲੇ ਕਲਰ ਮਾਈ ਜਾਂਦਾ ਸੀਗਾ। ਉਹ ਰਹਿ ਗਿਆ ਸੀ ਹਲੇ ਕੁਛ ਕੁ ਬਾਣ, ਆਹ 2 ਕਿੱਲੇ ਦਾ ਰਮ ਗਏ ਸੀਗਾ, ਆਹ 3 ਕਿੱਲੇ ਰਹਿ ਗਏ ਹੁਣ। ਠੀਕ ਹੈ, ਫਿਰ ਆਥਣ ਤੱਕ ਇੱਥੇ ਹੈ ਤੂੰ ਮਤਲਬ? ਓਏ ਹਾਂ ਹਾਂ ਬਾਈ, ਆਥਣ ਤੱਕ ਇੱਥੇ ਹੀ ਹੈ, ਜਿੱਦਾਂ ਸਾਰਾ ਦਿਨ ਇੱਥੇ ਹੀ ਲੰਘ ਜਾਣਾ, ਨਾਲੇ ਹੁਣ ਲਾਸਟ ਦਾ ਪਾਣੀ ਹੈਗਾ, ਹੈ ਆਹ ਫੇਰ ਹੀ ਮਾਰੂਗੀ 8-8 ਫਸਲ, ਨਾਲੇ ਇਸ ਵਾਰ ਤਾਂ ਝਾੜ ਵੀ ਵਧੀਆ ਆਉਣਾ, ਪੈਸੇ ਨਾਲ ਕਮਰਾ ਭਰ ਦਾਂਗੇ ਇਹਦੇ ਨਾਲ। ਹੈਂ ਚੱਲ ਚੰਗੀ ਗੱਲ ਆ ਬਾਈ, ਬਾਕੀ ਫਸਲ ਤੇਰੀ ਸੌਖੇ ਨਾਲ ਸੋਹਣੀ ਹੈ। ਹਾਂ ਹਾਂ, ਉਹ ਸਾਰਾ ਦਿਨ ਤਾਂ ਮਿਹਨਤ ਕਰਦੇ ਆ ਬਾਈ। ਹੈਂ ਚੱਲ ਫਿਰ ਰਮਾ ਤੂੰ ਜਾ ਕੇ। ਕੋਈ ਨਾ ਬਾਈ, ਚੱਲ। ਉਹ ਮੈਂ ਵੀ ਸ਼ਹਿਰ ਚੱਲਿਆ, ਜੇ ਕੋਈ ਚੀਜ਼ ਮੰਗਾਉਣੀ ਹੋਈ ਤਾਂ ਦੱਸ ਦੇ ਮੈਨੂੰ, ਫੋਨ ਕਰਦੀ। ਕੋਈ ਨਾ ਬਾਈ, ਕੋਈ ਦੱਸ ਦੂੰਗਾ, ਕੋਈ ਗੱਲ ਨਹੀਂ। ਚੱਲ ਠੀਕ ਆ। ਚੱਲ ਠੀਕ ਹੈ, ਤੂੰ ਕਰ ਆਪਦਾ ਕੰਮ, ਮੈਂ ਕਰਦਾ ਆਪਦਾ ਕੰਮ। ਚੱਲ ਛੇਤੀ ਅੰਦਰ, ਕਿਸੇ ਨੇ ਦੇਖਿਆ, ਗੇਟ ਲਾ ਦੇ। ਬੈਠੋ ਤੁਸੀਂ। ਬਹਿਣਾ ਬਹਿਣਾ, ਆਪਣੀ ਘਰ ਆ ਕਿਹੜਾ ਬਗਾਨਾ। ਉਹ ਤਾਂ ਹੈਗਾ ਜੀ। ਚਲੋ ਐ ਦੱਸੋ ਮੈਨੂੰ, ਪਾਣੀ ਪੀਓਗੇ ਜਾਂ ਚਾਹ ਪਹਿਲਾਂ? ਉਹ ਮੈਨੂੰ ਕੁਛ ਨਹੀਂ ਚਾਹੀਦਾ, ਬਸ ਤੇਰੇ ਅੱਖਾਂ 'ਚੋਂ 2 ਪਿਆਰ ਦੇ ਜਾਮ ਪੀ ਲਾਂ, ਉਹੀ ਬਹੁਤ ਨੇ। ਆਹੋ ਅੱਜ ਕੱਲ੍ਹ ਜ਼ਿਆਦਾ ਸ਼ਾਇਰੀ ਨਹੀਂ ਆਉਣ ਲੱਗੀ ਤੁਹਾਨੂੰ? ਕਿੱਥੋਂ ਸਿੱਖਦੇ ਹੋ ਇੰਨੇ ਮਿੱਠੇ ਪੋਚੇ ਲਾਉਣੇ? ਉਹ ਮਿੱਠੇ ਪੋਚੇ ਥੋੜ੍ਹੀ ਹੁੰਦੇ ਆ, ਇਹ ਤਾਂ ਤੈਨੂੰ ਵੇਖ ਕੇ ਆਪਣੇ ਆਪ ਔੜ ਜਾਂਦੀ ਹੈ। ਅੱਛਾ ਜੀ। ਹਾਂਜੀ, ਮੈਨੂੰ ਤਾਂ ਲੱਗਦਾ ਹੋਰਾਂ ਨੂੰ ਵੀ ਐਵੇਂ ਮਿੱਠੇ ਪੋਚੇ ਮਾਰਦੇ ਹੋਣਗੇ, ਪਤਾ ਨਹੀਂ ਹੋਰ ਕਿੰਨੀਆਂ ਕੁ ਹੋਣਗੀਆਂ। ਯਾਰ ਕਮਾਲ ਕਰਦੀ ਹੈ, ਜਿਵੇਂ ਤੂੰ ਮੇਰੇ ਬਾਰੇ ਕੁਝ ਜਾਣਦੀ ਨਹੀਂ ਹੁੰਦੀ, ਤੇਰੇ ਬਿਨਾਂ ਹੋਰ ਮੇਰਾ ਕੌਣ? ਇੱਕ ਤੂੰ ਹੀ ਤਾਂ ਹੈ। ਉਹ ਸੱਚ ਇਹ ਖੇਤ ਹੀ ਨੇ ਨਾ, ਕੀ ਕਹਿੰਦੇ? ਉਹਦੀ ਟੈਨਸ਼ਨ ਨਾ ਲੈ ਤੂੰ, ਉਹਦੇ ਤਾਂ ਮੈਂ ਇਹੋ ਜਿਹੀ ਪੱਕੀ ਸਕੀਮ ਲਾ ਕੇ ਨਾ, ਸ਼ਾਮ ਤੱਕ ਨਹੀਂ ਘਰੇ ਮੁੜਦੇ ਉਹ। ਲੈਟ ਨੂੰ ਕੀ ਸਾਪਾ ਪੈ ਗਿਆ ਜੀ, ਅੱਜੀ ਕੀ ਹੋਣਾ ਸੀ ਅੱਗੇ ਭੋਲੀ। ਉਹ ਜਿੱਤਿਆ ਹੋਏ ਆ ਉਹ ਬਾਈ ਸਿੰਮੀ, ਆ ਜਾ ਬਹਿ ਜਾ। ਕਿਵੇਂ ਮੰਜੇ ਤੇ ਲੰਮੀਆਂ ਤਾਲੀ ਪਿਆ? ਉਹ ਕਾਹਨੂੰ, ਸਾਰੀ ਮੋਟਰੇ ਲੈਟੇ ਵਗੀ ਯਾਰ, ਅੱਜ ਤਾਂ ਚੰਗੀ ਭੋਲੀ ਚੱਲਦੀ ਚੱਲਦੀ ਕਹਿੰਦੇ ਸ਼ਾਮ ਤੱਕ ਰਹੂਗੀ, ਪਤਾ ਨਹੀਂ ਕੀ ਹੋ ਗਿਆ ਅੱਜ ਕੱਟੇ ਲੱਗ ਗਿਆ। ਉਹ ਬਾਈ ਇਹ ਨਹੀਂ ਆਉਂਦੀ ਹੈਗੀ ਯਾਰ। ਓਏ ਤੂੰ ਤਾਂ ਚੰਗਾ ਬੋਲ। ਉਹ ਚੰਗਾ ਹੀ ਬੋਲ ਰਿਹਾਗਾ, ਲੈਟ ਨਹੀਂ ਅੱਜ ਆਉਂਦੀ ਹੈਗੀ। ਕਿਉਂ? ਉਹ ਗ੍ਰਿੱਡ 'ਚ ਫੋਨ ਕਰਿਆ ਸੀਗਾ। ਅੱਛਾ। ਓਏ ਆਪਾਂ ਵੀ ਪਾਣੀ ਲਾਉਣਾ ਸੀ ਕਣਕ ਨੂੰ, ਉਹ ਕਹਿੰਦੇ ਵੀ ਗ੍ਰਿੱਡ ਦੇ ਵਿੱਚ ਕੋਈ ਫਾਲਟ ਪੈ ਗਿਆ, ਵੀ ਹੁਣ ਲਾਈਟ 2 ਦਿਨਾਂ ਵਾਸਤੇ ਬੰਦ ਆ ਖੇਤਾਂ ਲਈ। ਉਹ ਯਾਰ ਮੇਰਾ ਤਾਂ ਸਾਰੀ ਮਰਜ਼ੀ ਫਿਰ। ਓਏ ਕੋਈ ਸੁਣੀ ਹੁੰਦਾ ਇਹਨੂੰ 2 ਦਿਨਾਂ ਕਰਕੇ, ਆਹ ਦੇਖ ਉੱਤੋਂ ਰੱਬ ਨੇ ਵੀ ਅੱਜ ਬਦਲਵਾਈ ਜੀ ਕਰ ਰੱਖੀ ਸਵੇਰੇ, ਐਂ ਪਤਾ 2-4 ਕਣੀਆਂ ਹੀ ਪਾ ਦੇ, ਹੈ ਨਾ ਵਧੀਆ ਹੋਇਆ ਜਿਹੜਾ ਕੁਛ ਹੁੰਦਾ ਕਹਿੰਦੇ ਚੰਗੇ ਵਾਸਤੇ ਹੁੰਦਾ ਹੈਗਾ।
सारा दिन इतने कम इतने डटिया रहना बेचारी डिगदी होनी पता नहीं मेरा खसम उ करता रहा बेचारी बहुत सहनी है चल जीत्या मैं चलदा तू कर ला जाके राम नूं लाइट तां आउंदी नहीं हुण तो चल कोई ना मैं 5-7 मिनट डीक लां खबर आई जावे ओ जा यार ओ तैनूं कहता लगा मैं फोन लाके पुछिया सीगा ओ तू रख खांदा अंदर मंजा ते बग जा कर नूं अच्छा होर इत्थे की फायदा कर दोबारा ओही गल्लां दसदा हुंदा चल चल ठीक है चलदा मैं ओइयां मैं वी आउणा फिर गेट गेट लाया मैं अंदर चल फिर चक्की ले मना कौन आ गए इस टाइम कितने खेत नहीं आ गए लगता मैंने यही रहना एंकर तू निकल लो पर गेट से किवें जाएगा हम तो एंकर कोठे ते चढ़ जा छत टप जी भाग जा हम तो भागता जा फिर कदों मिली आपां ओ बाबा हुण दा तां निपटा लिए फिर मिलांगे जा मैं आप ही जाऊं तो तेरे जद मिलना तो जा छेती ओ खोल दो गेट कितना टाइम लाओगे ओ आ गई जी गेट खड़काया करके कलम डर के उठ गई मैं होर तो मेनू की होना जी तुसी अजे इन्नी छेती आ गए खेत लाइट बग गई सी तां करके आना पै गया अच्छा जी चल ऐ करो तुसी ना आराम करो थोड़े वास्ते चाह बना के लेके आनी है हां भतीजी जी बना रहे अच्छा तो फस गई सी मैं स्यापा ही पे गया सी जीने जाने का नहीं मैंने दाज कुछ कहा मैं ये वाचा नहीं मिली सुना दी अरे पहला कितने इतना टाइम तक लगे नहीं गेट खोलूं चाह तो रखी है बस लेके आनी हां भाई किवें घबराया बैठा नाले अज मेरी मोटर ते किवें आ गया बस यार पुछ ना यार की दसा तेनू भाई दस की गल हो गई जो कोई कमी पेशी दस दे की पता मैं ही गल करदा यार तन्नू पती है जद मैं उदास होना ना मैं तेरे कोल ही आना यार ओ फिर मैं तेरी हर मुश्किल दा हल भी ता करदा जे तू मेरे कोल आना दस की गल हुई एवें घबराना ओ यार की दसा तन्नू हब दा झुग्गा चक्की ना ते आपदी ढड नंगा हुंदा भाई यार ओ भाई ओ ता मैं तेरी गल समझदा यार पर अपने आला वे चीज दा पड़दा नहीं ना हुंदा जे कोई गल दिल च आगी ता दस दे की पता आपां कोई हल्ले कर दी ओदा गेट खड़काया मैं लाता पहला नहीं कि अगे इन्ना टाइम लाया तेन आवाजा सुनाई दी हां बी मैं घर गया ना मेरे घर आली भी घबराई लगी मैं ठीक है कदे कल वो टाइम जिता नहीं जो मैं तेनों आप खेतों मिल के आया सीगा हाँ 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 भाई ठीक है कल जो मैं अपने कोठे से चढ़ा चवारी से तेन पता अपने घर तले लग गए हाँ हाँ कुछ कोठे से मैं बाबे देखा जी बाबी भाई
ਨਹੀਂ ਬਾਈ ਯਾਰ ਉਹ ਇਦਾਂ ਦਾ ਨਹੀਂਗਾ ਯਾਰ ਨਾਲੇ ਉਹਦਾ ਮੇਰਾ ਯਾਰ ਜੁੜੀਦਾ ਯਾਰ ਯਾਰ ਉਹ ਬਾਈ ਮੈਨੂੰ ਵੀ ਪਤਾ ਨਹੀਂ ਲੱਗਿਆ ਸੀਗਾ ਵੀ ਤੈਨੂੰ ਨੌਕਰੀ ਤੋਂ ਕੰਮ ਕਰ ਕਰਵਾ ਰਿਹਾ ਹੋਵੇਂ ਤੂੰ ਕਿ ਪਰ ਮੈਨੂੰ ਨਹੀਂ ਪਤਾ ਸੀਗਾ ਵੀ ਆਹ ਗੱਲ ਹੈ ਨਹੀਂ ਬਾਈ ਯਾਰ ਉਹ ਇਦਾਂ ਦਾ ਕੰਮ ਨਹੀਂ ਕਰ ਸਕਦਾ ਨਾਲੇ ਇਹੋ ਜਿਹਾ ਦੇਖ ਬਾਈ ਹਰ ਇੱਕ ਇਨਸਾਨ ਚੰਗਾ ਨਹੀਂ ਹੁੰਦਾ ਹਰ ਇੱਕ ਇਨਸਾਨ ਮਾੜਾ ਨਹੀਂ ਹੁੰਦਾ ਪਰ ਬਾਈ ਦੁਨੀਆਦਾਰੀਆਂ ਬੰਦਾ ਸੌ ਪਾਸੇ ਮੂੰਹ ਮਾਰਦਾ ਹੈ ਕੁਛ ਕੁ ਗਲਤੀ ਉਹਦੀ ਹੋਣੀ ਕੁਛ ਕੁ ਤੇਰੇ ਘਰ ਵਾਲੀ ਦੀ ਹੋਣੀ ਸਾਡੀ ਤਾਂ ਦੋਨੇ ਹੱਥਾਂ ਨਾਲ ਮਿਲਕੀ ਵੱਜਦੀਆਂ ਨਾ ਬਾਕੀ ਭਰਾਵਾ ਗੌਰ ਕਰ ਲੈ ਠੀਕ ਆ ਬਾਈ ਜੇ ਨਹੀਂ ਯਕੀਨ ਆਉਂਦਾ ਬਾਈ ਇੱਕ ਮੌਕਾ ਹੋਰ ਦੇਖ ਲੈ ਬਾਈ ਪਰ ਮੌਕਾ ਮੈਂ ਤਾਂ ਕਹਿੰਦਾ ਵੀ ਮੌਕਾ ਤਾਂ ਦੇਖ ਲਾਂਗੇ ਪਰ ਉਹਨੂੰ ਫੜਾਏ ਕਿੱਦਾਂ ਸਿੱਧੇ ਮੂੰਹ ਕਹੀ ਦੇਖ ਲੂੰ ਫੜ ਸਕਦੇ ਤੂੰ ਇੱਕ ਸਕੀਮ ਲੰਮਾ ਫਿਰ ਤੇਰੇ ਹੱਥ ਥੱਲੇ ਬੰਦਾ ਆ ਜਾਓ ਉਹ ਬਾਈ ਕਿਵੇਂ ਕਰ ਕਰ ਸਹੀ ਆ ਗੱਲ ਹਾਂ ਸਹੀ ਆ ਬਾਈ ਬਸ ਜਿਵੇਂ ਤੈਨੂੰ ਕਿਹਾ ਉਵੇਂ ਕਰੀ ਬਾਕੀ ਜਿਵੇਂ ਦੀ ਲੋੜ ਪਈ ਫੋਨ ਮਾਰ ਦੇ ਭਈਆ ਤਾਂ ਤੂੰ ਮੇਰੇ ਦਿਮਾਗ ਦੀ ਟੈਨਸ਼ਨ ਲਾ ਦੀ ਸੱਚੀ ਚੱਲ ਲੈ ਓਕੇ ਬਸ ਤੂੰ ਕੱਲ ਜਿਵੇਂ ਤੈਨੂੰ ਕਿਹਾ ਉਵੇਂ ਕਰੀ ਠੀਕ ਆ ਬਾਈ ਓ ਸ਼ਾਲੂ ਓ ਸ਼ਾ ਲੈ ਆ ਦੀ ਮੈਂ ਅੰਦਰ ਹੱਕਾ ਮਾਰੀ ਜਾਂਦਾਗਾ ਕੀ ਗੱਲ ਹੋ ਗਈ ਜੀ ਕੀ ਕੋਈ ਕੰਮ ਸੀਗਾ ਉਹ ਕੰਮ ਕੁਝ ਨਹੀਂ ਉਹ ਮੈਂ ਤਾਂ ਐਂ ਕਹਿੰਦਾ ਸੀਗਾ ਮੈਂ ਸ਼ਹਿਰ ਜਾਂਦਾ ਸੀਗਾ ਅੱਛਾ ਉਹ ਰਾਜੂ ਨਹੀਂ ਹੈਗਾ ਆਪਣੇ ਨਾਲ ਹਾਂ ਹਾਂ ਉਹ ਯਾਰ ਉਹ ਜ਼ਿਆਦਾ ਖੜੇ ਪੈ ਗਿਆ ਮੈਨੂੰ ਕਹਿੰਦਾ ਮੇਰੇ ਨਾਲ ਚੱਲ ਕਹਿੰਦਾ ਟਰੈਕਟਰ ਦੇ ਖਾਲੀ ਕਰ ਉਹ ਆਪਣੀ ਕੀ ਕਹਿੰਦੇ ਨੇ ਮੈਂ ਤਾਂ ਭੁੱਲ ਜਾਣਾ ਆਪਣੇ ਗੰਨੇ ਗੰਨੇ ਅੱਛਾ ਹਾਂ ਉਹ ਕਹਿੰਦਾ ਖਾਲੀ ਕਰਾ ਕੇ ਆ ਕਹਿੰਦਾ ਯਾਰ ਮੇਰੇ ਨਾਲ ਸਾਨੂੰ ਲੱਗ ਜੂ ਟਾਈਮ ਦੇਖ ਮੈਂ ਤਾਂ ਕੱਲ ਨੂੰ ਆਉਂਗਾ ਕੱਲ ਨੂੰ ਦੇਖ ਲਓ ਜੀ ਟਾਈਮ ਨਾਲ ਮੁੜਿਆ ਅੱਜ ਹੀ ਓ ਯਾਰ ਨਹੀਂ ਆ ਸਕਦੇ ਸਾਨੂੰ ਲੱਗ ਜੂ ਟਾਈਮ ਮੈਂ ਤੈਨੂੰ ਤਾਂ ਆਈ ਕਹਿੰਦਾ ਸੀਗਾ ਚੱਲ ਠੀਕ ਆ ਧਿਆਨ ਰੱਖੀ ਨਾਲੇ ਜਾਣੇ ਫਿਰ ਤੁਸੀਂ ਹਾਂ ਹਾਂ ਮੈਂ ਜਾ ਰਿਹਾ ਮੈਨੂੰ ਫੋਨ ਆ ਜਾਂਦੇ ਕਦੋਂ ਦੇ ਚੱਲ ਤੁਸੀਂ ਧਿਆਨ ਨਾਲ ਜਾਇਓ ਜੀ ਫਿਰ ਕੋਈ ਨਾ ਚੱਲ ਇਹ ਤਾਂ ਚਲੇ ਗਏ ਹੁਣ ਕੱਲ੍ਹ ਤੱਕ ਕੀ ਮੁੜ ਕੇ ਆਉਣਗੇ ਮੈਂ ਕੀ ਕਰਾਂ ਬਾਬੇ ਨੂੰ ਫੋਨ ਬੁਲਾਉਂਦੀ ਹਾਂ ਕੀ ਵਗ ਗਿਆ ਉਹ ਲੈ ਅੱਛਾ ਹੁਣ ਤੇਰਾ ਜੀ ਨਹੀਂ ਲੱਗਦਾ ਓਏ ਮੈਂ ਆ ਕੇ ਲਵਾ ਦੇਣਾ ਜੀ ਤਾਂ ਉਹ ਪੰਜਾਂ ਮਿੰਟਾਂ 'ਚ ਆਇਆ ਲੈ ਬਸ ਠੀਕ ਹੈ ਅੱਛਾ ਉਹ ਅੱਜ ਗਿਆ ਮੈਨੂੰ ਦੱਸੀ ਨਹੀਂ ਉਹਨੇ ਲੈ ਤੈਂ ਕੀ ਲੈਣਾ ਉਹ ਤੇ ਦੱਸਣ ਨਾ ਦੱਸੋ ਤੂੰ ਮੈਂ ਦੱਸਦਾ ਨਾ ਤੈਨੂੰ ਉਹ ਵੀ ਬਹੁਤ ਹੈ ਨਾਲੇ ਜੇ ਉਹ ਗਿਆ ਤਾਂ ਹੀ ਆਪਾਂ ਨੂੰ ਮੌਕਾ ਮਿਲਿਆ ਮਿਲਣ ਦਾ ਇਹ ਗੱਲ ਤਾਂ ਹੈ ਚੱਲ ਉਦਣ ਵੀ ਮੈਨੂੰ ਵਿਚਾਲੋਂ ਭੱਜਣਾ ਪਿਆ ਅੱਜ ਪਿਆਰ ਦੀਆਂ ਗੱਲਾਂ ਖੁੱਲ੍ਹ ਕੇ ਕਰ ਲਾਂਗੇ ਉਹ ਤਾਂ ਹੈਗਾ ਪਤਾ ਤਾਂ ਜਾਂਦਾ ਕਿਤੇ ਆਪਾਂ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ ਗੱਲ ਕਰਨ ਦਾ ਤਾਂ ਸਹੀ ਗੱਲ ਹੈ ਕੀ ਕਹਿ ਕੇ ਗਿਆ ਕੱਲ੍ਹ ਨੂੰ ਆਊ ਜਾਂ ਸ਼ਾਮ ਤੱਕ ਕਹਿ ਕੇ ਤਾਂ ਕੱਲ੍ਹ ਤੱਕ ਗਿਆ ਚੱਲ ਕੱਲ੍ਹ ਨੂੰ ਹੀ ਆਵੇ ਹੋਰ ਨੂੰ ਕੀ ਗੱਲ ਕਰਨੀ ਅੱਜ ਸਾਹਮਣੇ ਗੱਲਾਂ ਤਾਂ ਬਹੁਤ ਕਰਨੀਆਂ ਨੇ ਐ ਨਹੀਂ ਪਤਾ ਵੀ ਕਿੱਥੋਂ ਸ਼ੁਰੂ ਕਰਾਂ ਅੱਛਾ ਜੀ ਹਾਂਜੀ ਇਹਦਾ ਮਤਲਬ ਮੈਨੂੰ ਦੇਖ ਕੇ ਭੁੱਲ ਜਾਂਦੇ ਕੌਣ ਆ ਗਿਆ ਤੁਸੀਂ ਨਾ ਘਬਰਾਓ ਕੀ ਗਵਾਂਢੀ ਕੋਲ ਪਰ ਗੇਟ ਤਾਂ ਅੰਦਰ ਖੜਕ ਰਿਹਾ ਆਪਾਂ ਤਾਂ ਗੇਟ ਬਾਹਰ ਲਾ ਗਏ ਸੀ ਅੰਦਰ ਕਿਵੇਂ ਆ ਗਿਆ ਗਵਾਂਢੀ ਬਾਹਰ ਆਓ ਤੈਨੂੰ ਕੀ ਸਮਝੇ ਸੀ ਉਹ ਤੈਨੂੰ ਆਪਣਾ ਜਿਗਰੀ ਯਾਰ ਸਮਝੇ ਸੀ ਤੇ ਤੂੰ ਮੇਰੇ ਨਾਲ ਹੀ ਉਹ ਮੇਰੇ ਨਾਲ ਹੀ ਯਾਰ ਮਾਰ ਕਰਦਾ ਰਹੀ ਸਾਲਿਆ ਤੇ ਤੂੰ ਇਹ ਯਕੀਨ ਨਹੀਂ ਰਿਹਾ ਸੀ ਮੈਨੂੰ ਉਹ ਤੇਰੇ ਨਾਲ ਤਾਂ ਚੰਗਾ ਚਾਰ ਦੁਸ਼ਮਣ ਰੱਖ ਲੈਂਦਾ ਉਹ ਘੱਟੋ ਘੱਟ ਮੇਰੇ ਨਾਲ ਮੈਨੂੰ ਹੀ ਮਾਰ ਦਿੰਦੇ ਤੇ ਤੂੰ ਸਾਲਿਆ ਮੇਰੇ ਪਰਿਵਾਰ ਦੀ ਹੱਥ ਰੱਖ ਰਿਹਾ ਸਾਲਿਆ ਤੇ ਤੂੰ ਮੈਨੂੰ ਇਹ ਉਮੀਦ ਨਹੀਂ ਸੀ ਕਿ ਤੂੰ ਮੇਰੇ ਨਾਲ ਇਹ ਕਰੇਗਾ ਉਹ ਮੈਨੂੰ ਤਾਂ ਸ਼ਰਮ ਆਉਂਦੀ ਆ ਤੇਰੇ ਵਰਗੇ ਦਾ ਨਾਂ ਲੈਂਦੇ ਹੋਵੇ ਕੀ ਆ ਮੇਰਾ ਦੋਸਤ ਆ ਬਾਈ ਮਾਫ਼ ਕਰ ਦੇ ਬਾਈ ਮਾਫ਼ ਕਰ ਦੋ ਜੀ ਮਾਫ਼ ਕਰ ਮਾਫ਼ੀ ਦੇ ਲਾਇਕ ਨਹੀਂ ਤੁਸੀਂ ਮਾਫ਼ੀ ਦੇ ਲਾਇਕ ਨਹੀਂ ਸਾਲਿਆ ਤੁਸੀਂ ਤੁਸੀਂ ਬਾਈ ਤੂੰ ਮੇਰੇ ਘਰ ਦੀ ਅੱਖ ਰੱਖਦਾ ਸੀ ਤੇਰੇ ਵਰਗੇ ਦੋਗਲੇ ਬੰਦੇ ਦਾ
ਇਹੀ ਇਲਜ਼ਾਮ ਹੋਣਾ ਚਾਹੀਦਾ। ਸਾਲੇ ਤੂੰ ਮੇਰੇ ਘਰਾਂ ਤੱਕ ਰੱਖਦਾ ਸੀਗਾ, ਚੰਗਾ ਹੋਇਆ ਤੂੰ ਮਰ ਗਿਆ। ਪਰ ਤਾੜੀ ਇੱਕ ਹੱਥ ਨਾਲ ਨਹੀਂ ਦੋ ਹੱਥ ਨਾਲ ਵਰਤੀ ਆ। ਨਹੀਂ ਜੀ, ਮੇਰੀ ਇਹ ਕੋਈ ਗਲਤੀ ਨਹੀਂ, ਮੈਨੂੰ ਮਾਫ਼ ਕਰ ਦਿਓ। ਤੇਰੀ ਕੋਈ ਗਲਤੀ ਨਹੀਂ, ਨਹੀਂ ਤੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਹ ਘਰੇ ਕੌਣ ਆਉਂਦਾ ਜੀ, ਹਨਾ ਮੇਰੇ ਜਾਣ ਪਿੱਛੋਂ ਤੇ ਤੂੰ ਇਹ ਖੇਡ ਆਉਂਦੀ ਆ। ਜੀ ਇੱਕ ਵਾਰੀ ਮੈਨੂੰ ਮਾਫ਼ ਕਰ ਦਿਓ, ਮੈਨੂੰ ਗਲਤੀ ਹੋ ਗਈ। ਇਹ ਗਲਤੀ ਨਹੀਂ ਜਿਹੜੀ ਜਾਣ ਬੁੱਝ ਕੇ ਕਰੇ ਨਾ, ਇਹ ਗਲਤੀ ਨਹੀਂ ਹੁੰਦੀ, ਇਹ ਲੱਛਣ ਹੁੰਦੇ ਆ। ਤੇ ਤੇਰਾ ਵੀ ਇਹੀ ਸਲੂਕ ਹੋਊਗਾ। ਮਾਫੀ ਦੀਦੀ, ਮਾਫੀ ਸੁਣੋ, ਤੇਰੇ ਵਰਗੇ ਯਾਰਾਂ ਦਾ ਇਹੀ ਅਸਰ ਹੋਣਾ ਚਾਹੀਦਾ। ਇਹਦੇ ਯਾਰਾਂ ਨਾਲ ਗ੍ਰਿਫਤਾਰੀ ਕਰਦੇ, ਤੇਰੇ ਵਰਗੇ ਯਾਰਾਂ ਦਾ ਇਹੀ ਅਸਰ ਹੋਣਾ ਚਾਹੀਦਾ ਜਿਹੜੇ ਕਿਸੇ ਪਤੀ ਨਾਲ ਵਿਸ਼ਵਾਸਘਾਤ ਕਰਦੇ ਨੇ।